welcome to today's session, Class 10 plus 2, Section A, Chapter 7, in celebration of being alive, written by Dr. Christian Bernard. Dear students, you are most welcome in this session. We'll go through the complete text analysis. प्यारे बच्चों, बहुत बहुत स्वागत है। ਤੁਸੀਂ ਪੜ੍ਹ ਰਹੇ ਹੋਗੇ ਕਿ ਇਹ ਤਾਂ ਚੈਪਟਰ 9 ਲਿਖਿਆ ਹੋਇਆ ਪਰ ਨਿਊ ਸਿਲੇਬਸ ਦੇ ਅਕੋਰਡਿੰਗਲੀ ਚੈਪਟਰ 7 ਹੈ ਕਿਉਂਕਿ ਸਿਲੇਬਸ ਕੁਝ ਘਟਾਇਆ ਗਿਆ ਹੈ। ਸੋ ਦਿਸ ਚੈਪਟਰ ਇਜ਼ ਰਿਟਨ ਬਾय ਡਾਕਟਰ ਕ੍ਰਿਸਚੀਅਨ ਬਰਨਾਰਡ ਜੋ ਕਿ ਉਹਨਾਂ ਦੀ ਜ਼ਿੰਦਗੀ ਦੇ ਅਸਲੀ ਅਨੁਭਵਾਂ ਤੇ ਆਧਾਰਿਤ ਹੈ। ਲੈਟਸ ਗੋ ਥਰੂ ਦ ਗਲੋਸਰੀ ਕੁਇਕਲੀ। ਵਰਡ ਨੰਬਰ 1, perforate. It means to make holes through something. Number 2, ennoble. Ennoble means to make somebody noble. So, perforate the meaning है किसी चीज़ दे विच होल करना, गलियां कर देना। और ennoble दा मतलब है ennoble means किसी नू noble बना देना, नेक बना देना। Number 3, thrashing. It means an act of hitting somebody hard, especially with a stick. ਕਿਸੇ ਨੂੰ ਜ਼ੋਰ ਨਾਲ ਮਾਰਨਾ, ਖਾਸ ਤੌਰ ਤੇ ਸੋਟੀ ਨਾਲ। Number 4, mutilate. To damage somebody's body very severely, especially by cutting part of it. ਕਿਸੇ ਦੇ ਸਰੀਰ ਨੂੰ ਬਹੁਤ ਨੁਕਸਾਨ ਪਹੁੰਚਾਉਣਾ, ਖਾਸ ਤੌਰ ਤੇ ਉਸ ਦੇ ਸਰੀਰ ਦਾ ਹਿੱਸਾ ਕੱਟ ਕੇ। Number 5, solace. Comfort or consolation in a time of distress. ਦੁੱਖ ਦੇ ਸਮੇਂ ਦੇ ਵਿੱਚ ਆਰਾਮ ਮਿਲਣਾ ਜਾਂ ਤਰਵਾਸ ਮਿਲਣਾ। Number 6, intrepid. It means fearless, niddar. Number 7, steer. It means to control the direction of movement. ਕਿਸ ਦਿਸ਼ਾ ਦੇ ਵਿੱਚ ਜਾਣਾ ਹੈ ਉਸ ਮੂਵਮੈਂਟ ਨੂੰ ਕੰਟਰੋਲ ਕਰਨਾ, ਉਸ 'ਤੇ ਕਾਬੂ ਕਰਨਾ। ਸੋ ਕਿਸੇ ਦੀ ਦਿਸ਼ਾ ਨਿਰਧਾਰਨ ਕਰਨਾ। Number 8, malignant. It means a tumor or disease that cannot be controlled and likely to cause death. malignant ਦਾ ਮਤਲਬ ਹੁੰਦਾ ਹੈ ਜਦੋਂ ਕੋਈ ਟਿਊਮਰ ਜਾਂ ਬਿਮਾਰੀ ਇੰਨੀ ਜ਼ਿਆਦਾ ਫੈਲ ਜਾਏ ਕਿ ਸਾਡਾ ਜਾਨ ਬਚਣਾ ਔਖੀ ਹੋ ਜਾਏ। Number 9, amputate. It means to cut off somebody's arm, leg in a medical operation. Amputate ਦਾ ਮਤਲਬ ਹੁੰਦਾ ਹੈ ਜਦੋਂ ਕਿਸੇ ਦੀ ਬਾਂਹ ਜਾਂ ਲੱਤ ਕਿਸੇ ਆਪਰੇਸ਼ਨ ਦੌਰਾਨ ਕੱਟੀ ਜਾਂਦੀ ਹੈ ਉਸ ਦੀ ਜਾਨ ਬਚਾਉਣ ਲਈ ਤਾਂ ਕਿ ਬਿਮਾਰੀ ਅੱਗੇ ਨਾ ਫੈਲੇ। Number 10, cripple. A person who is unable to walk or move normally because of a disease or injury. ਕ੍ਰਿਪਲ ਮਤਲਬ ਜਦੋਂ ਕੋਈ ਇਨਸਾਨ ਤੁਰ ਨਹੀਂ ਸਕਦਾ ਕਿਉਂਕਿ ਉਸ ਨੂੰ ਕੋਈ ਬਿਮਾਰੀ ਹੋ ਗਈ ਹੈ ਜਾਂ ਉਸ 'ਤੇ ਕੋਈ ਜ਼ਖਮ ਹੋ ਗਿਆ ਹੈ। ਲੈਟਸ ਡਿਸਕਸ ਦ ਚੈਪਟਰ ਇਨ ਡਿਟੇਲ। ਡਾਕਟਰ ਬਰਨਾਰਡ created history in the field of medicine with his attempts to transplant the human heart. ਤੁਹਾਨੂੰ ਸਭ ਨੂੰ ਪਤਾ ਹੋਣਾ, ਸੁਣਿਆ ਹੋਣਾ ਤੁਸੀਂ ਕਿ ਸਭ ਤੋਂ ਪਹਿਲੀ ਓਪਨ ਹਾਰਟ ਸਰਜਰੀ ਕਰਨ ਵਾਲੇ ਡਾਕਟਰ ਕ੍ਰਿਸਚੀਅਨ ਬਰਨਾਰਡ ਨੇ ਮੈਡੀਸਨ ਦੇ ਖੇਤਰ ਦੇ ਵਿੱਚ, ਦਵਾਈ ਦੇ ਖੇਤਰ ਦੇ ਵਿੱਚ, ਇਲਾਜ ਦੇ ਖੇਤਰ ਦੇ ਵਿੱਚ ਇੱਕ ਬਹੁਤ ਵੱਡਾ ਮੁਕਾਮ ਹਾਸਿਲ ਕੀਤਾ ਹੈ। The following passage has been condensed from a speech by him. ਇਹ ਜੋ ਤੁਹਾਨੂੰ ਪਾਠ ਦਿੱਤਾ ਗਿਆ ਹੈ ਇਹ ਅਸਲ ਵਿੱਚ ਉਹਨਾਂ ਵੱਲੋਂ ਦਿੱਤੀ ਗਈ ਇੱਕ ਸਪੀਚ ਹੈ। ਉਸ ਨੂੰ ਪਾਠ ਦੇ ਰੂਪ ਦੇ ਵਿੱਚ ਤੁਹਾਨੂੰ ਸਮਝਾਇਆ ਗਿਆ ਹੈ। Dr. Bernard talks about the lesson he took from two brave youngsters about the business of living. ਡਾਕਟਰ ਬਰਨਾਰਡ ਨੇ ਦੋ ਨੌਜਵਾਨ ਲੜਕਿਆਂ ਤੋਂ ਜ਼ਿੰਦਗੀ ਜਿਉਣ ਦਾ ਹੁਨਰ ਸਿੱਖਿਆ, ਉਸ ਬਾਰੇ ਇਸ ਪਾਠ 'ਚ ਗੱਲ ਕੀਤੀ ਗਈ ਹੈ। Those who have a brave and positive attitude in life move forward in spite of physical suffering. ਡਾਕਟਰ ਬਰਨਾਰਡ ਨੇ ਇਹਨਾਂ ਬੱਚਿਆਂ ਤੋਂ ਸਿੱਖਿਆ ਕਿ ਚਾਹੇ ਸਾਡੇ ਸਰੀਰ 'ਚ ਕਿੰਨੀ ਵੀ ਤਕਲੀਫ ਕਿਉਂ ਨਾ ਹੋਵੇ, ਜੇ ਸਾਡਾ ਦਿਲ ਬਹਾਦਰ ਹੈ ਅਤੇ ਜੇ ਸਾਡਾ ਜ਼ਿੰਦਗੀ ਦੇ ਪ੍ਰਤੀ ਨਜ਼ਰੀਆ ਧਨਾਤਮਕ ਹੈ, ਚੰਗਾ ਹੈ, ਪੋਜ਼ੀਟਿਵ ਹੈ ਤਾਂ ਅਸੀਂ ਜ਼ਿੰਦਗੀ ਵਧੀਆ ਜੀ ਲੈਂਦੇ ਹਾਂ। Instead of crying or complaining, such people defy all pain and agony
and become an example for others. ਜਿਨ੍ਹਾਂ ਦੇ ਦਿਲਾਂ 'ਚ ਹਮੇਸ਼ਾ ਆਸ ਹੁੰਦੀ ਹੈ ਅਤੇ ਐਟੀਟਿਊਡ ਪੋਜ਼ਿਟਿਵ ਹੁੰਦਾ ਹੈ, ਉਹ ਕਦੇ ਵੀ ਰੋਂਦੇ ਨਹੀਂ, ਉਹ ਕਦੇ ਵੀ ਸ਼ਿਕਾਇਤ ਨਹੀਂ ਕਰਦੇ। ਜਿੰਨਾ ਮਰਜ਼ੀ ਦਰਦ, ਤਕਲੀਫ ਅਤੇ ਸੰਘਰਸ਼ ਕਿਉਂ ਨਾ ਹੋਵੇ, ਉਹ ਹਮੇਸ਼ਾ ਦੂਸਰਿਆਂ ਲਈ ਹੌਸਲੇ ਦੀ ਉਦਾਹਰਨ ਬਣਦੇ ਹਨ। ਦੇ ਟੀਚ ਯੂ ਦ ਰੀਅਲ ਆਰਟ ਆਫ ਲਿਵਿੰਗ ਦ ਵੇ ਲਾਈਫ ਸ਼ੁੱਡ ਬੀ ਲਿਵਡ। ਉਹ ਤੁਹਾਨੂੰ ਸਹੀ ਤਰੀਕੇ ਨਾਲ ਸਿਖਾਉਂਦੇ ਹਨ ਕਿ ਜਿਉਣ ਦਾ ਅਸਲੀ ਹੁਨਰ ਕੀ ਹੈ ਔਰ ਜ਼ਿੰਦਗੀ ਕਿਵੇਂ ਜਿਉਣੀ ਚਾਹੀਦੀ ਹੈ। This was all about the introduction part. Now coming towards the chapter. More and more as I near the end of my career as a heart surgeon, my thoughts have turned to the consideration of why people should suffer. ਜਿਉਂ-ਜਿਉਂ ਮੈਂ ਆਪਣੇ ਕਿੱਤੇ ਵਿੱਚ ਅੱਗੇ ਵੱਧਦਾ ਜਾ ਰਿਹਾ ਸੀ, ਮੈਂ ਨਿਤ ਪ੍ਰਤੀ ਇਹ ਸੋਚਣ ਲੱਗ ਗਿਆ ਸੀ ਕਿ ਲੋਕਾਂ ਨੂੰ ਦੁੱਖ ਮਿਲਦਾ ਹੀ ਕਿਉਂ ਹੈ। Suffering seems so cruelly prevalent in the world today. ਸਾਡੇ ਆਲੇ ਦੁਆਲੇ ਅੱਜ ਅਸੀਂ ਦੇਖਦੇ ਹਾਂ ਕਿ ਦੁਨੀਆ ਦੇ ਵਿੱਚ ਹਰ ਪਾਸੇ ਦੁੱਖ ਦਰਦ ਫੈਲਿਆ ਪਿਆ ਹੈ। Do you know that of the 125 million children born this year, 12 million are unlikely to reach the age of 1? ਕੀ ਤੁਹਾਨੂੰ ਪਤਾ ਹੈ ਕਿ ਸਾਡੇ ਆਲੇ ਦੁਆਲੇ ਪੈਦਾ ਹੋਏ 125 ਮਿਲੀਅਨ ਬੱਚਿਆਂ ਦੇ ਵਿੱਚੋਂ 12 ਮਿਲੀਅਨ ਬੱਚੇ ਤਾਂ 1 ਸਾਲ ਦੀ ਉਮਰ ਵੀ ਪੂਰੀ ਨਹੀਂ ਕਰਨਗੇ, ਉਸ ਤੋਂ ਪਹਿਲਾਂ ਹੀ ਜਾਨ ਗਵਾ ਬੈਠਣਗੇ। ਐਂਡ ਅਨਦਰ 6 ਮਿਲੀਅਨ ਵਿਲ ਡਾਈ ਬਿਫੋਰ ਦ ਏਜ ਆਫ 5। ਅਤੇ ਇਸ ਤੋਂ ਇਲਾਵਾ ਜੋ 1 ਸਾਲ ਤੱਕ ਜੀਗੇ, ਹੋਰ ਵੀ 6 ਮਿਲੀਅਨ ਬੱਚੇ ਅਜਿਹੇ ਹਨ ਜੋ 5 ਸਾਲ ਤੱਕ ਨਹੀਂ ਜੀ ਸਕਣਗੇ। ਐਂਡ ਆਫ ਦ ਰੈਸਟ ਮੈਨੀ ਵਿਲ ਐਂਡ ਅਪ ਐਜ਼ ਮੈਂਟਲ ਔਰ ਫਿਜ਼ੀਕਲ ਕ੍ਰਿਪਲਸ। ਜੋ 5 ਸਾਲ ਵੀ ਕੱਟ ਗਏ, ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਬੱਚੇ ਤਰ੍ਹਾਂ ਤਰ੍ਹਾਂ ਦੀ ਅਪੰਗਤਾ ਦਾ ਸ਼ਿਕਾਰ ਹੋ ਜਾਣਗੇ, ਚਾਹੇ ਉਹ ਸਰੀਰਕ ਹੋਵੇ ਜਾਂ ਮਾਨਸਿਕ। ਇਹ ਅੰਕੜੇ ਦੱਸਦੇ ਹਨ। My gloomy thoughts probably stem from an accident I had a few years ago. ਤੁਸੀਂ ਸੋਚੋਗੇ ਕਿ ਮੈਂ ਇੰਨੀਆਂ ਉਦਾਸ ਗੱਲਾਂ ਕਿਉਂ ਕਰ ਰਿਹਾ। ਇਹ ਉਦਾਸ ਗੱਲਾਂ ਕੁਝ ਸਾਲ ਪਹਿਲਾਂ ਮੇਰੇ ਨਾਲ ਵਾਪਰੇ ਇੱਕ ਦੁਰਘਟਨਾ ਤੋਂ ਪੈਦਾ ਹੋਈਆਂ। One minute I was crossing the street with my wife after a lovely meal together, and the next minute a car had hit me and knocked me into my wife. 1 ਮਿੰਟ ਪਹਿਲਾਂ ਹੀ ਮੈਂ ਆਪਣੀ ਪਤਨੀ ਨਾਲ ਖੁਸ਼ੀ-ਖੁਸ਼ੀ ਖਾਣਾ ਖਾ ਕੇ ਗਲੀ ਦੇ ਵਿੱਚ ਨਿਕਲਿਆ ਸੀ ਔਰ 1 ਮਿੰਟ ਬਾਅਦ ਹੀ ਇੱਕ ਕਾਰ ਨੇ ਮੈਨੂੰ ਹਿੱਟ ਕੀਤਾ, ਮੈਨੂੰ ਫੇਟ ਮਾਰੀ ਔਰ ਮੈਂ ਆਪਣੀ ਪਤਨੀ ਦੇ ਵਿੱਚ ਵੱਜਿਆ। ਸ਼ੀ ਵਾਜ਼ ਥਰੋਨ ਇਨਟੂ ਦ ਅਦਰ ਲੇਨ। ਪਤਨੀ ਸੜਕ ਦੇ ਦੂਜੇ ਪਾਸੇ ਜਾ ਗਿਰੀ ਐਂਡ ਸਟਰਕ ਬਾਈ ਅ ਕਾਰ ਕਮਿੰਗ ਫਰੋਮ ਦ ਆਪੋਜ਼ਿਟ ਡਾਇਰੈਕਸ਼ਨ। ਅਤੇ ਦੂਸਰੀ ਦਿਸ਼ਾ 'ਚੋਂ ਆ ਰਹੀ ਇੱਕ ਕਾਰ ਨੇ ਉਸ ਦੇ ਵਿੱਚ ਟੱਕਰ ਮਾਰੀ। During the first few days in the hospital, I experienced not only agony and fear but also anger. ਅਗਲੇ ਕਈ ਦਿਨ ਹਸਪਤਾਲ 'ਚ ਪਏ ਮੈਂ ਸਿਰਫ ਐਗਨੀ ਮਤਲਬ ਦੁੱਖ ਹੀ ਮਹਿਸੂਸ ਨਹੀਂ ਕੀਤਾ, ਫੀਅਰ ਮਤਲਬ ਡਰ ਹੀ ਮਹਿਸੂਸ ਨਹੀਂ ਕੀਤਾ, ਬਟ ਆਲਸੋ ਐਂਗਰ ਗੁੱਸਾ ਵੀ ਮਹਿਸੂਸ ਕੀਤਾ। I could not understand why my wife and I had to suffer. ਮੈਨੂੰ ਇਹ ਸਮਝ ਹੀ ਨਹੀਂ ਆਈ ਕਿ ਮੇਰੀ ਪਤਨੀ ਨੂੰ ਤੇ ਮੈਨੂੰ ਇਹ ਦੁੱਖ ਕਿਉਂ ਕੱਟਣਾ ਪੈ ਰਿਹਾ ਸੀ। I had 11 broken ribs and a perforated lung. ਮੇਰੀਆਂ 11 ਪਸਲੀਆਂ ਟੁੱਟ ਗਈਆਂ ਸੀ ਔਰ ਮੇਰੇ ਇੱਕ ਫੇਫੜੇ ਦੇ ਵਿੱਚ ਵੀ ਜ਼ਖਮ ਹੋ ਗਿਆ ਸੀ। My wife had badly fractured shoulder. ਮੇਰੀ ਪਤਨੀ ਦਾ ਮੋਢਾ ਬੁਰੀ ਤਰ੍ਹਾਂ ਫ੍ਰੈਕਚਰ ਹੋ ਚੁੱਕਾ ਸੀ। Over and over I asked myself, why should this happen to us? ਵਾਰ-ਵਾਰ ਮੈਂ ਇੱਕੋ ਗੱਲ ਸੋਚ ਰਿਹਾ ਸੀ, ਸਾਡੇ ਨਾਲ ਇਹ ਕਿਉਂ ਹੋਇਆ। I had work to do after all. ਮੇਰੇ ਕੋਲ ਕਰਨ ਲਈ ਬਹੁਤ ਸਾਰਾ ਕੰਮ ਸੀ। There were patients waiting for me to operate on them. ਕਈ ਮਰੀਜ਼ ਮੇਰਾ ਇੰਤਜ਼ਾਰ ਕਰ ਰਹੇ ਸੀ ਕਿ ਮੈਂ ਉਹਨਾਂ ਦਾ ਆਪਰੇਸ਼ਨ ਕਰਾਂ ਅਤੇ ਜਾਨ ਬਚਾਵਾਂ। My wife had a young baby who needed her care. ਮੇਰੀ ਪਤਨੀ ਦੀ ਗੋਦੀ ਛੋਟਾ ਬੱਚਾ ਵੀ ਸੀ ਜਿਸ ਨੂੰ ਮਾਂ ਦੀ ਕੇਅਰ ਦੀ ਬਹੁਤ ਜ਼ਰੂਰਤ ਸੀ। My father, had he still been alive, would have said, my son, it's God's will. ਅਗਰ ਮੇਰੇ ਪਿਤਾ ਜੀ ਅਗਰ ਅੱਜ ਵੀ ਜ਼ਿੰਦਾ ਹੁੰਦੇ ਤਾਂ ਉਹਨਾਂ ਨੇ ਇਹੀ ਕਹਿਣਾ ਸੀ, ਮੇਰੇ ਬੇਟੇ ਇਹ ਪਰਮਾਤਮਾ ਦੀ ਇੱਛਾ ਹੈ। That's the way God tests you. ਇਸੇ ਤਰ੍ਹਾਂ ਹੀ ਪਰਮਾਤਮਾ ਪ੍ਰੀਖਿਆ ਲੈਂਦਾ ਹੈ। Suffering ennobles you. Ennobles ਮਤਲਬ makes you noble, ਮਤਲਬ ਨੇਕ ਬਣਾਉਂਦੀ ਹੈ। ਦੁੱਖ
ਤੁਹਾਨੂੰ ਨੇਕ ਬਣਾਉਂਦਾ ਹੈ, ਸਫਰਿੰਗ ਤੁਹਾਨੂੰ ਨੇਕ ਬਣਾਉਂਦੀ ਹੈ। ਮੇਕਸ ਯੂ ਅ ਬੈਟਰ ਪਰਸਨ, ਦੁੱਖ ਤੋਂ ਬਾਅਦ ਅਸੀਂ ਬਿਹਤਰ ਇਨਸਾਨ ਬਣ ਜਾਂਦੇ ਹਾਂ। ਬਟ ਐਜ਼ ਅ ਡਾਕਟਰ I see nothing noble in a patient's thrashing around a sweat-soaked bed, mind clouded in agony. ਪਰ ਇੱਕ ਡਾਕਟਰ ਹੋਣ ਦੇ ਨਾਤੇ ਮੈਨੂੰ ਇਸ ਦੇ ਵਿੱਚ ਕੁਝ ਵੀ ਨੇਕੀ ਨਜ਼ਰ ਨਹੀਂ ਆਉਂਦੀ। ਇੱਕ ਮਰੀਜ਼ ਜੋ ਪਸੀਨੇ 'ਚ ਲੱਥ-ਪੱਥ ਆਪਣੇ ਬਿਸਤਰੇ 'ਚ ਪਿਆ ਹੁੰਦਾ ਹੈ, ਜਿਸ ਦੇ ਦਿਮਾਗ ਦੇ ਵਿੱਚ ਦੁੱਖ ਦੇ ਬੱਦਲ ਛਾਏ ਹੁੰਦੇ ਹਨ। Nor can I see any nobility in the crying of a lonely child in a ward at night. ਨਾ ਹੀ ਮੈਨੂੰ ਕੋਈ ਨੇਕੀ ਨਜ਼ਰ ਆਉਂਦੀ ਹੈ ਜਦੋਂ ਵਾਰਡ ਦੇ ਵਿੱਚ ਰਾਤ ਨੂੰ ਇੱਕ ਬੱਚਾ ਇਕੱਲੇਪਨ ਦਾ ਸ਼ਿਕਾਰ ਹੋ ਕੇ ਰੋ ਰਿਹਾ ਹੁੰਦਾ ਹੈ। I had my first introduction to the suffering of children when I was a little boy. ਬੱਚੇ ਨੋਟ ਕਰੋ, ਇੱਕ ਪ੍ਰਸ਼ਨ ਤੁਹਾਨੂੰ ਪੁੱਛਿਆ ਜਾਏਗਾ ਕਿ ਪਹਿਲੀ ਵਾਰ ਦੁੱਖ ਦਾ ਅਹਿਸਾਸ ਡਾਕਟਰ ਸਾਹਿਬ ਨੂੰ ਕਦੋਂ ਹੋਇਆ। ਮੈਨੂੰ ਦੁੱਖ ਦਾ ਅਹਿਸਾਸ ਪਹਿਲੀ ਵਾਰ ਉਦੋਂ ਹੋਇਆ ਜਦੋਂ ਮੈਂ ਛੋਟਾ ਬੱਚਾ ਸੀ। One day my father showed me a half-eaten moldy biscuit with 2 tiny tooth marks in it. ਇੱਕ ਦਿਨ ਮੇਰੇ ਪਿਤਾ ਜੀ ਨੇ ਮੈਨੂੰ ਇੱਕ ਛੋਟਾ ਜਿਹਾ ਬਿਸਕਿਟ ਦਿਖਾਇਆ ਜਿਸ ਦੇ ਉੱਪਰ 2 ਛੋਟੇ-ਛੋਟੇ ਦੰਦਾਂ ਦੇ ਨਿਸ਼ਾਨ ਸਨ। He told me about my brother who had died several years earlier. ਉਹਨਾਂ ਨੇ ਮੈਨੂੰ ਮੇਰੇ ਛੋਟੇ ਭਰਾ ਬਾਰੇ ਦੱਸਿਆ ਜੋ ਕਿ ਕੁਝ ਸਾਲ ਪਹਿਲਾਂ ਜਿਸ ਦੀ ਮ੍ਰਿਤਿੂ ਹੋ ਗਈ ਸੀ। ਛੋਟਾ ਨਹੀਂ ਪਤਾ, ਪਰ ਉਹਨਾਂ ਨੇ ਮੈਨੂੰ ਮੇਰੇ ਭਰਾ ਬਾਰੇ ਦੱਸਿਆ ਜਿਸ ਦੀ ਕੁਝ ਸਾਲ ਪਹਿਲਾਂ ਮ੍ਰਿਤਿੂ ਹੋ ਗਈ ਸੀ। He told me about the suffering of this child who had been born with an abnormal heart. ਪਿਤਾ ਜੀ ਨੇ ਦੱਸਿਆ ਕਿ ਇਸ ਬੱਚੇ ਨੇ ਬਹੁਤ ਦੁੱਖ ਝੱਲਿਆ ਸੀ, ਮੇਰੇ ਭਰਾ ਨੇ, ਕਿਉਂਕਿ ਉਹ ਪੈਦਾ ਹੀ ਇੱਕ ਅਸਾਧਾਰਨ ਦਿਲ ਨਾਲ ਹੋਇਆ ਸੀ। If he had been born today, probably someone could have corrected that heart problem. But in those days, they didn't have sophisticated heart surgery. ਅਗਰ ਅੱਜ ਮੇਰੇ ਭਰਾ ਅੱਜ ਦੇ ਦੌਰ 'ਚ ਪੈਦਾ ਹੋਇਆ ਹੁੰਦਾ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਆਪਰੇਸ਼ਨ ਕਰਕੇ ਉਸਨੂੰ ਠੀਕ ਕਰ ਦਿੰਦਾ, ਲੇਕਿਨ ਮੇਰਾ ਭਰਾ ਜਿਸ ਦੌਰ 'ਚ ਪੈਦਾ ਹੋਇਆ ਸੀ ਉਸ ਦੌਰ ਦੇ ਵਿੱਚ ਹਾਰਟ ਦੀ ਸਰਜਰੀ ਨਹੀਂ ਹੁੰਦੀ ਸੀ। And this moldy biscuit was the last biscuit my brother had eaten before his death. ਤੇ ਇਹ ਬਿਸਕਿਟ ਉਹ ਬਿਸਕਿਟ ਸੀ ਜਿਹੜਾ ਮੇਰੇ ਭਰਾ ਨੇ ਆਪਣੀ ਮੌਤ ਤੋਂ ਪਹਿਲਾਂ ਆਖਰੀ ਬਿਸਕਿਟ ਖਾਇਆ ਸੀ। As a doctor, I have always found the suffering of children particularly heartbreaking. ਇੱਕ ਡਾਕਟਰ ਹੋਣ ਦੇ ਨਾਤੇ ਮੈਨੂੰ ਆਪਣੇ ਬੱਚਿਆਂ ਦਾ ਦੁੱਖ ਹਮੇਸ਼ਾ ਬਹੁਤ ਹੀ ਦਿਲ ਤੋੜਨ ਵਾਲਾ ਲੱਗਦਾ ਹੈ। Especially because of their total trust in doctor and nurses. ਖਾਸ ਕਰ ਉਦੋਂ ਜਦੋਂ ਉਹਨਾਂ ਦਾ ਪੂਰਨ ਵਿਸ਼ਵਾਸ ਡਾਕਟਰ ਅਤੇ ਨਰਸਿਸ ਵਿੱਚ ਹੁੰਦਾ ਹੈ ਕਿ ਸਾਡੀ ਮਦਦ ਜ਼ਰੂਰ ਕਰ ਦੇਣਗੇ। They believe you are going to help them. ਉਹ ਇਹ ਮੰਨਦੇ ਹਨ ਕਿ ਤੁਸੀਂ ਉਹਨਾਂ ਦੀ ਮਦਦ ਕਰੋਗੇ। If you can't, they accept their fate. ਜੇ ਤੁਸੀਂ ਮਦਦ ਨਹੀਂ ਕਰ ਪਾਉਂਦੇ ਤਾਂ ਉਹ ਆਪਣਾ ਉਵੇਂ ਹੀ ਨਸੀਬ ਸਵੀਕਾਰ ਕਰ ਲੈਂਦੇ ਹਨ। Fate ਮਤਲਬ ਨਸੀਬ। They go through mutilating surgery and afterwards they don't complain. ਅਸੀਂ ਇਸ ਤਰ੍ਹਾਂ ਦੀਆਂ ਸਰਜਰੀਜ਼ ਵੀ ਕਰਦੇ ਹਾਂ ਜਿਸ ਦੇ ਵਿੱਚ ਕਿ ਉਹਨਾਂ ਦੇ ਅੰਗਾਂ ਨੂੰ ਵੀ ਕੱਟਣਾ ਜਾਂ ਵੱਢਣਾ ਪੈ ਜਾਂਦਾ ਹੈ, ਫਿਰ ਵੀ ਉਹ ਸਾਨੂੰ ਕੋਈ ਸ਼ਿਕਾਇਤ ਨਹੀਂ ਕਰਦੇ। One morning, several years ago, I witnessed what I call the Grand Prix of Cape Town's Red Cross Children's Hospital. ਇੱਕ ਸਵੇਰ ਮੈਂ ਕੁਝ ਸਾਲ ਪਹਿਲਾਂ ਗ੍ਰੈਂਡ ਪ੍ਰਿਕਸ ਕੇਪ ਟਾਊਨ ਦੀ ਰੈੱਡ ਕਰਾਸ ਚਿਲਡਰਨ ਹਸਪੀਟਲ ਵਿੱਚ ਵੇਖੀ। ਗ੍ਰੈਂਡ ਪ੍ਰਿਕਸ ਮਤਲਬ ਕਾਰ ਰੇਸ ਹੁੰਦੀ ਹੈ। It opened my eyes to the fact that I was missing something in all my thinking about suffering. ਇਹ ਕੀ ਰੇਸ ਸੀ ਕਿ ਇਸਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਇਸ ਦੇ ਬਾਰੇ ਮੈਂ ਤੁਹਾਨੂੰ ਦੱਸੂੰਗਾ। Something basic that was full of solace for me. ਕੁਝ ਅਜਿਹਾ ਮੁੱਢਲਾ ਜਿਹਾ ਮੈਨੂੰ ਜ਼ਿੰਦਗੀ ਦਾ ਸਬਕ ਮਿਲਿਆ ਜਿਸ ਨੇ ਮੈਨੂੰ ਬਹੁਤ ਹੀ ਸ਼ਾਂਤੀ ਦਿੱਤੀ। What happened there that morning was that the nurse had left a breakfast trolley unattended. ਉਸ ਸਵੇਰ ਅਸਲ 'ਚ ਕੀ ਵਾਪਰਿਆ, ਇੱਕ ਨਰਸ ਇੱਕ ਬ੍ਰੇਕਫਾਸਟ ਦੀ ਟਰੋਲੀ ਉੱਥੇ ਹੀ ਛੱਡ ਕੇ ਚਲੀ ਗਈ ਸੀ। ਐਂਡ ਵੈਰੀ ਸੂਨ ਦਿਸ ਟਰੋਲੀ ਵਾਜ਼ ਕਮਾਂਡਡ ਬਾਈ ਐਨ ਇੰਟਰਪਿਡ ਕਰੂ ਆਫ ਟੂ ਅ ਡਰਾਈਵਰ ਐਂਡ ਅ ਮਕੈਨਿਕ। ਥੋੜ੍ਹੀ ਦੇਰ ਦੇ ਵਿੱਚ ਹੀ ਇਸ ਬ੍ਰੇਕਫਾਸਟ ਟਰਾਲੀ ਨੂੰ ਇੱਕ ਡਰਾਈਵਰ ਅਤੇ ਇੱਕ ਮਕੈਨਿਕ ਰੋੜੀ ਲਈ ਜਾਂਦੇ ਸਨ। ਦ ਮਕੈਨਿਕ ਪ੍ਰੋਵਾਈਡਡ ਮੋਟਰ ਪਾਵਰ ਬਾਈ ਗੈਲਪਿੰਗ ਅਲੋਂਗ ਬਿਹਾਈਂਡ ਦ ਟਰਾਲੀ ਵਿਦ ਹਿਜ਼ ਹੈਡ ਡਾਊਨ। ਜੋ ਮਕੈਨਿਕ ਸੀ ਉਸਨੇ ਆਪਣਾ ਸਿਰ ਨੀਵਾਂ ਕੀਤਾ ਹੋਇਆ ਸੀ ਅਤੇ ਟਰਾਲੀ ਨੂੰ ਧੱਕ ਰਿਹਾ ਸੀ। ਵਾਈਲ ਦ ਡਰਾਈਵਰ ਸੀਟਿਡ ਔਨ ਦ ਲੋਅਰ ਡੈਕ, ਜਦੋਂ ਕਿ ਡਰਾਈਵਰ ਪਿਛਲੇ ਪਾਸੇ ਬੈਠਾ ਸੀ, ਹੈਲਡ ਔਨ ਵਿਦ ਵਨ ਹੈਂਡ ਐਂਡ ਸਟੀਅਰਡ ਬਾਏ
ਸਕ੍ਰੈਪਿੰਗ ਹਿਜ਼ ਫੁੱਟ ਔਨ ਦ ਫਲੋਰ। ਜਦੋਂ ਕਿ ਉਹ ਸਟੀਅਰਿੰਗ ਦੀ ਤਰ੍ਹਾਂ ਆਪਣੇ ਪੈਰ ਜ਼ਮੀਨ 'ਤੇ ਲਾ ਲਾ ਕੇ ਉਸ ਟਰਾਲੀ ਨੂੰ ਅੱਗੇ ਲਿਜਾ ਰਿਹਾ ਸੀ। ਦ ਚੋਇਸ ਆਫ ਰੋਲਸ ਵਾਜ਼ ਈਜ਼ੀ। ਦੋਵਾਂ ਦਾ ਰੋਲ ਦਾ ਜੋ ਚੋਇਸ ਸੀ, ਉਹਨਾਂ ਦੀ ਚੋਣ ਸੀ, ਉਹ ਬੜੀ ਆਸਾਨ ਸੀ। ਬਿਕੋਜ਼ ਦ ਮਕੈਨਿਕ ਵਾਜ਼ ਟੋਟਲੀ ਬਲਾਈਂਡ ਐਂਡ ਦ ਡਰਾਈਵਰ ਹੈਡ ਓਨਲੀ ਵਨ ਆਰਮ। ਇਹ ਨੋਟ ਕਰ ਲਓ ਬੇਟੇ, ਮਕੈਨਿਕ ਕਿਉਂ ਸੀ, ਡਰਾਈਵਰ ਕਿਉਂ ਸੀ? ਕਿਉਂਕਿ ਮਕੈਨਿਕ ਪੂਰੀ ਤਰ੍ਹਾਂ ਅੰਨਾ ਸੀ, ਉਹ ਡਰਾਈਵ ਨਹੀਂ ਕਰ ਸਕਦਾ ਸੀ, ਔਰ ਜੋ ਡਰਾਈਵਰ ਸੀ ਉਸ ਦੀ ਸਿਰਫ ਇੱਕ ਬਾਂਹ ਸੀ, ਇਸ ਲਈ ਉਹ ਟਰਾਲੀ ਨੂੰ ਧੱਕ ਨਹੀਂ ਸਕਦਾ ਸੀ। ਇਸ ਲਈ ਰਾਈਟਰ ਕਹਿੰਦਾ ਕਿ ਉਹਨਾਂ ਦਾ ਚੋਇਸ ਆਫ ਰੋਲ ਬਹੁਤ ਹੀ ਸਰਲ ਸੀ। ਤੇ ਪੁੱਟ ਔਨ ਕੁਆਇਟ ਅ ਸ਼ੋਅ ਦੈਟ ਡੇ। ਉਹਨਾਂ ਨੇ ਉਸ ਦਿਨ ਉੱਥੇ ਬੜੀ ਧਮਾਲ ਮਚਾਈ, ਸਾਰਿਆਂ ਨੇ ਉਹਨਾਂ ਨੂੰ ਵੇਖਿਆ, ਇੱਕ ਸ਼ੋਅ ਲੱਗ ਗਿਆ। Judging by the laughter and shouts of encouragement from the rest of the patients, it was much better entertainment than anyone puts on at the Indianapolis 500 car race. ਉਹ 2 ਪੇਸ਼ੈਂਟ ਬੱਚਿਆਂ ਨੇ ਇੰਨੀ ਧਮਾਲ ਮਚਾਈ ਕਿ ਬਾਕੀ ਵੀ ਪੇਸ਼ੈਂਟਸ ਉੱਥੇ ਆ ਕੇ ਦੇਖਣ ਲੱਗ ਗਏ। ਸਾਰੇ ਪਾਸੇ ਹਾਸਾ, ਚੀਕ ਪੁਕਾਰ, ਸਭ ਉਹਨਾਂ ਦਾ ਹੌਸਲਾ ਵਧਾਉਣ ਲੱਗੇ। ਅਤੇ ਉੱਥੇ ਇੰਨਾ ਰੌਲਾ ਰੱਪਾ ਪੈ ਗਿਆ ਜਿਵੇਂ ਕਿ ਇੰਡੀਆਨਾ ਪੁਲਿਸ ਦੀ 500 ਕਾਰ ਰੇਸ ਦੇ ਵਿੱਚ ਪੈਂਦਾ ਹੈ। ਇਟ ਵਾਜ਼ ਅ ਗ੍ਰੈਂਡ ਫਿਨਾਲੇ। ਉੱਥੇ ਇੱਕ ਪੂਰਾ ਹਾਸੀ ਖੇਡਣ ਦਾ ਮਾਹੌਲ ਹੋਇਆ ਸੀ। ਦੇयर ਵਾਜ਼ ਅ ਗ੍ਰੈਂਡ ਫਿਨਾਲੇ ਆਫ ਸਕੈਟਰਡ ਪਲੇਟਸ ਐਂਡ ਸਿਲਵਰਵੇਅਰ ਬਿਫੋਰ ਦ ਨਰਸ ਐਂਡ ਦ ਵਾਰਡ ਸਿਸਟਰ caught up with them, scolded them and put them back to bed. ਉਹਨਾਂ ਬੱਚਿਆਂ ਨੇ ਉੱਥੇ ਪੂਰੀ ਧਮਾਲ ਮਚਾਈ ਅਤੇ ਉੱਥੇ ਪੂਰਾ ਮਾਹੌਲ ਸੀ ਜਿਹੜਾ ਉਹ ਪਲੇਟਾਂ ਬਿਖਰਨ ਨਾਲ, ਭਾਂਡੇ ਬਿਖਰਨ ਨਾਲ ਬੁਰਾ ਹਾਲ ਹੋ ਗਿਆ ਸੀ। ਫਿਰ ਨਰਸਿਸ ਆਈਆਂ, ਉਹਨਾਂ ਨੇ ਉਹਨਾਂ ਬੱਚਿਆਂ ਨੂੰ ਫੜਿਆ, ਡਾਂਟਿਆ, ਟਿਕਾਇਆ ਅਤੇ ਉਹਨਾਂ ਦੇ ਬੈਡਸ 'ਤੇ ਵਾਪਸ ਭੇਜਿਆ। ਹੁਣ ਇਹ 2 ਬੱਚੇ ਕੌਣ ਸੀ ਜਿਨ੍ਹਾਂ ਨੇ ਇੰਨੀਆਂ ਮਸਤੀਆਂ ਕਰ ਰੱਖੀਆਂ ਸੀ ਵਾਰਡ ਦੇ ਵਿੱਚ? ਲੈਟ ਮੀ ਟੈਲ ਯੂ ਅਬਾਊਟ ਦੀਜ਼ 2। ਮੈਨੂੰ ਇਹਨਾਂ ਦੋਵਾਂ ਬਾਰੇ ਦੱਸਣ ਦਿਓ। ਦ ਮਕੈਨਿਕ ਵਾਜ਼ all of 7 years old. ਬੱਚੇ ਇਹਨਾਂ ਦੀ ਉਮਰ ਨੋਟ ਕਰੋ। ਮਕੈਨਿਕ ਦੀ ਉਮਰ ਸਿਰਫ 7 ਸਾਲ ਸੀ। One night when his mother and father were drunk, his mother threw a lantern at his father, missed, and the lantern broke over the child's head and shoulders. ਇਹ ਬੱਚਾ ਬਹੁਤ ਛੋਟੀ ਉਮਰ ਦਾ ਸੀ, ਸਿਰਫ 7 ਸਾਲ ਦਾ। ਇੱਕ ਰਾਤ ਉਸਦੇ ਮਾਤਾ ਪਿਤਾ 'ਚ ਲੜਾਈ ਹੋ ਗਈ। ਪਿਤਾ ਨੇ ਸ਼ਰਾਬ ਪੀਤੀ ਹੋਈ ਸੀ। ਮਾਂ ਨੇ ਗੁੱਸੇ ਵਿੱਚ ਬਲਦੀ ਹੋਈ ਲਾਲਟਨ ਪਿਤਾ 'ਤੇ ਮਾਰੀ। ਉਹ ਮਿਸ ਹੋ ਗਈ, ਪਿਤਾ 'ਤੇ ਨਹੀਂ ਲੱਗੀ, ਬਲਕਿ ਉਹ ਲਾਲਟਨ ਬੱਚੇ ਦੇ ਸਿਰ 'ਤੇ ਜਾ ਕੇ ਟੁੱਟ ਗਈ। ਉਸ ਉੱਤੇ ਤੇਲ ਫੈਲਿਆ ਅਤੇ ਉਸ ਦੇ ਸਿਰ ਅਤੇ ਮੋਢਿਆਂ 'ਤੇ ਅੱਗ ਲੱਗ ਗਈ। ਹੀ ਸਫਰਡ ਸਵੀਅਰ 3rd degree burns on the upper part of his body. ਉਸ ਦੇ ਸਰੀਰ ਦੇ ਉੱਪਰਲੇ ਹਿੱਸੇ 'ਤੇ 3 ਡਿਗਰੀ ਤੱਕ ਜਲ ਚੁੱਕਿਆ ਸੀ, ਯਾਨੀ ਕਿ ਬਹੁਤ ਡੂੰਘੇ ਤੱਕ ਜਲ ਚੁੱਕਿਆ ਸੀ। ਐਂਡ ਲੋਸਟ ਬੋਥ ਹਿਜ਼ ਆਈਜ਼। ਉਸ ਦੀਆਂ ਦੋਵੇਂ ਅੱਖਾਂ ਜਾ ਚੁੱਕੀਆਂ ਸਨ। ਐਟ ਦ ਟਾਈਮ ਆਫ ਗ੍ਰੈਂਡ ਪ੍ਰਿਕਸ ਹੀ ਵਾਜ਼ ਵਾਕਿੰਗ ਹੌਰਰ ਵਿਦ ਅ ਡਿਸਫਿਗਰਡ ਫੇਸ ਐਂਡ ਅ ਲੌਂਗ ਫਲੈਪ ਆਫ ਸਕਿਨ ਹੈਂਗਿੰਗ ਫਰੋਮ ਦ ਸਾਈਡ ਆਫ ਹਿਜ਼ ਨੈਕ ਟੂ ਹਿਜ਼ ਬੋਡੀ। ਜਦੋਂ ਇਹ ਬੱਚੇ ਬ੍ਰੇਕਫਾਸਟ ਟਰਾਲੀ ਨਾਲ ਖੇਡ ਦੇ ਵਿੱਚ ਇਹ ਕਾਰ ਰੇਸ ਕਰ ਰਹੇ ਸੀ ਤਾਂ ਉਹ ਬੱਚਾ ਬਹੁਤ ਹੀ ਭਿਅੰਕਰ ਲੱਗ ਰਿਹਾ ਸੀ, ਕਿਉਂਕਿ ਉਸਦਾ ਚਿਹਰਾ ਸਾਰਾ ਜਲਿਆ ਹੋਇਆ ਸੀ ਅਤੇ ਚਮੜੀ ਦਾ ਇੱਕ ਟੁਕੜਾ ਗਰਦਨ ਤੋਂ ਨੀਚੇ ਲਟਕ ਰਿਹਾ ਸੀ। ਐਜ਼ ਦ ਵੂੰਡ ਹੀਲਡ ਅਰਾਊਂਡ ਹਿਜ਼ ਨੈਕ ਹਿਜ਼ ਲੋਅਰ ਜੌ ਬਿਕਮ ਗ੍ਰਿਪਡ ਇਨ ਅ ਮਾਸ ਆਫ ਫਾਈਬਰਸ ਟਿਸ਼ੂ। ਉਸ ਦਾ ਜਲਿਆ ਹੋਇਆ ਮਾਸ ਜਦੋਂ ਠੀਕ ਹੋ ਗਿਆ ਤਾਂ ਉੱਥੇ ਹੀ ਜੰਮ ਗਿਆ ਅਤੇ ਉਸ ਦੀ ਸਾਰਾ ਮੂੰਹ ਸੀ ਜਿਹੜਾ ਜਬੜੇ ਕੋਲੋਂ ਜਕੜਿਆ ਗਿਆ ਸੀ। ਦ ਓਨਲੀ ਵੇ ਦਿਸ ਲਿਟਲ ਬੋਏ ਕੁਡ ਓਪਨ ਹਿਜ਼ ਮਾਊਥ ਵਾਜ਼ ਟੂ ਰੇਜ਼ ਹਿਜ਼ ਹੈਡ। ਆਪਣਾ ਮੂੰਹ ਖੋਲ੍ਹਣ ਲਈ ਇਸ ਬੱਚੇ ਕੋਲ ਇੱਕੋ ਹੀ ਤਰੀਕਾ ਸੀ, ਉਹ ਆਪਣਾ ਸਿਰ ਉੱਪਰ ਕਰਦਾ ਸੀ ਤਾਂ ਮੂੰਹ ਖੁੱਲ੍ਹਦਾ ਸੀ। ਵੈਨ ਆਈ ਸਟੋਪਡ ਬਾਏ ਟੂ ਸੀ ਹਿਮ ਆਫਟਰ ਦ ਰੇਸ ਹੀ ਸੈਡ, ਯੂ ਨੋ ਵੀ ਵਨ, ਐਂਡ ਹੀ ਵਾਜ਼ ਲਾਫਿੰਗ। ਜਦੋਂ ਮੈਂ ਉਸ ਨੂੰ ਵੇਖਣ ਲਈ ਉਸਦੇ ਕੋਲ ਗਿਆ ਰੇਸ ਤੋਂ ਬਾਅਦ ਤਾਂ ਉਹ ਬੱਚਾ ਉੱਚੀ ਉੱਚੀ ਹੱਸ ਕੇ ਮੈਨੂੰ ਕਹਿਣ ਲੱਗਾ, ਤੁਹਾਨੂੰ ਪਤਾ ਅਸੀਂ ਜਿੱਤ ਗਏ। ਦ ਟਰੋਲੀਜ਼ ਡਰਾਈਵਰ ਆਈ ਨਿਊ ਬੈਟਰ। ਟਰੋਲੀ ਦੇ ਡਰਾਈਵਰ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਸੀ। ਅ ਫਿਊ ਈਅਰਸ ਅਰਲੀਅਰ ਆਈ ਹੈਡ ਸਕਸੈਸਫੁਲੀ ਕਲੋਜ਼ਡ ਅ ਹੋਲ ਇਨ ਹਿਜ਼ ਹਾਰਟ। ਕੁਝ ਸਾਲ ਪਹਿਲਾਂ ਮੈਂ ਉਸ ਦੇ ਦਿਲ ਦਾ ਛੇਕ ਬੜੇ ਸਫਲ ਤਰੀਕੇ ਨਾਲ ਬੰਦ ਕੀਤਾ ਸੀ। ਹੀ ਹੈਡ ਰਿਟਰਨ ਟੂ ਦ ਹੌਸਪੀਟਲ ਬਿਕੋਜ਼ ਹੀ ਹੈਡ ਮੈਲਿਗਨੈਂਟ ਟਿਊਮਰ ਆਫ ਦ ਬੋਨ। ਲੇਕਿਨ ਇਸ ਤੋਂ ਕੁਝ ਦੇਰ ਬਾਅਦ ਹੀ ਉਹ ਹਸਪਤਾਲ ਦੁਬਾਰਾ ਵਾਪਸ ਆ ਗਿਆ, ਕਿਉਂਕਿ ਹੁਣ ਉਸ ਨੂੰ ਹੱਡੀਆਂ ਦਾ ਇੱਕ ਟਿਊਮਰ ਹੋ ਚੁੱਕਿਆ ਸੀ। ਅ ਫਿਊ ਡੇਜ਼ ਬਿਫੋਰ ਦ ਰੇਸ ਹਿਜ਼ ਸ਼ੋਲਡਰ ਐਂਡ ਆਰਮ
were amputated। ਇਸ ਖੇਡ ਤੋਂ ਕੁਝ ਦਿਨ ਪਹਿਲਾਂ ਉਸ ਦੀ ਬਾਂਹ ਅਤੇ ਮੋਢਾ ਕੱਟ ਕੇ ਵੱਖ ਕੀਤੇ ਜਾ ਚੁੱਕੇ ਸਨ ਇਸ ਟਿਊਮਰ ਕਾਰਨ। There was little hope in his recovering। ਉਸ ਦੇ ਠੀਕ ਹੋਣ ਦੀ ਆਸ ਬਹੁਤ ਹੀ ਘੱਟ ਸੀ। After the Grand Prix, he proudly informed me that the race was a success। ਉਹਨਾਂ ਦੀ ਇਸ ਖੇਡ ਭਰੀ ਰੇਸ ਤੋਂ ਬਾਅਦ ਉਸ ਨੇ ਮੈਨੂੰ ਬੜੇ ਹੀ ਮਾਣ ਨਾਲ ਦੱਸਿਆ ਕਿ ਉਹਨਾਂ ਦੀ ਇਹ ਖੇਡ ਬਹੁਤ ਹੀ ਸਫਲ ਹੋਈ ਸੀ। The only problem was the trolley's wheels were not properly oiled, but he was a good driver and he had full confidence in the mechanic। ਉਸਨੇ ਕਿਹਾ ਕਿ ਸਿਰਫ ਸਾਨੂੰ ਇੱਕੋ ਹੀ ਪ੍ਰੋਬਲਮ ਹੋਈ ਕਿ ਇਸ ਟਰੋਲੀ ਦੇ ਵੀਲਸ ਦੇ ਵਿੱਚ ਇਸ ਦੇ ਜਿਹੜੇ ਟਾਇਰ ਹਨ ਉਸ 'ਚ ਚੰਗੀ ਤਰ੍ਹਾਂ ਤੇਲ ਨਹੀਂ ਲੱਗਾ ਹੋਇਆ। ਵੈਸੇ ਮੈਂ ਬਹੁਤ ਵਧੀਆ ਡਰਾਈਵਰ ਸੀ ਅਤੇ ਮੇਰੇ ਮਕੈਨਿਕ 'ਤੇ ਵੀ ਮੈਨੂੰ ਪੂਰਾ ਭਰੋਸਾ ਸੀ। Suddenly I realized that these two children had given me a profound lesson in getting on with the business of living। ਅਚਾਨਕ ਹੀ ਮੈਨੂੰ ਮਹਿਸੂਸ ਹੋਇਆ ਕਿ ਇਹਨਾਂ ਦੋਨਾਂ ਬੱਚਿਆਂ ਨੇ ਮੈਨੂੰ ਜ਼ਿੰਦਗੀ ਜੀਣ ਲਈ ਇੱਕ ਬਹੁਤ ਵੱਡਾ ਸਬਕ ਦੇ ਦਿੱਤਾ ਹੈ। Because the business of living is joy in the real sense of the word, not just something for pleasure, amusement, recreation। ਕਿਉਂਕਿ ਜਿਉਣ ਦਾ ਅਸਲੀ ਕਾਰਨ ਕੀ ਹੈ, ਜਿਉਣ ਦਾ ਅਸਲੀ ਪਰਪਸ ਕੀ ਹੈ, ਕੰਮ ਕੀ ਹੈ, ਉਦੇਸ਼ ਕੀ ਹੈ? ਇਹ ਹੈ ਹਰ ਪਲ ਦੇ ਵਿੱਚ ਸੰਸਾਰ ਦੀ ਸੰਪੂਰਨ ਖੁਸ਼ੀ ਮਹਿਸੂਸ ਕਰਨਾ। ਸਿਰਫ ਇਸ ਲਈ ਨਹੀਂ ਕਿ ਅਸੀਂ ਕਿਸੇ ਇੱਕ ਚੀਜ਼ 'ਚੋਂ ਆਨੰਦ ਲੈਣਾ ਹੈ ਜਾਂ ਉਸ ਦੇ ਵਿੱਚ ਹੀ ਅਸੀਂ ਆਪਣਾ ਮਨੋਰੰਜਨ ਲੱਭਣਾ ਹੈ। The business of living is the celebration of being alive। ਕਿਸੇ ਇੱਕ ਚੀਜ਼ 'ਚੋਂ ਖੁਸ਼ੀ ਹਾਸਿਲ ਕਰਨਾ ਨਹੀਂ ਬਲਕਿ ਜ਼ਿੰਦਗੀ ਦਾ ਮਕਸਦ ਹੈ ਜ਼ਿੰਦਾ ਹੋਣ ਕਾਰਨ ਹੀ ਖੁਸ਼ ਰਹਿਣਾ। I had been looking at suffering from the wrong end। ਮੈਂ ਇਸ ਦੁੱਖ ਨੂੰ ਦੂਸਰੇ ਪਾਸੋਂ ਦੇਖ ਰਿਹਾ ਸੀ, ਗਲਤ ਪਾਸਿਓਂ ਦੇਖ ਰਿਹਾ ਸੀ। You don't become a better person because you are suffering। ਤੁਸੀਂ ਇਸ ਲਈ ਨੇਕ ਨਹੀਂ ਬਣਦੇ ਕਿਉਂਕਿ ਤੁਹਾਨੂੰ ਦੁੱਖ ਮਿਲ ਰਿਹਾ ਹੈ, but you become a better person because you have experienced suffering। ਤੁਸੀਂ ਇਸ ਲਈ ਬਿਹਤਰ ਇਨਸਾਨ ਬਣਦੇ ਹੋ ਕਿਉਂਕਿ ਹੁਣ ਤੁਸੀਂ ਉਸ ਦੁੱਖ ਨੂੰ ਸਹਿ ਚੁੱਕੇ ਹੋ, ਅਨੁਭਵ ਕਰ ਚੁੱਕੇ ਹੋ। We can't appreciate light if we haven't known darkness। ਜੇ ਅਸੀਂ ਹਨੇਰਾ ਵੇਖਿਆ ਹੀ ਨਾ ਹੋਵੇ ਤਾਂ ਅਸੀਂ ਰੌਸ਼ਨੀ ਦੀ ਤਾਰੀਫ ਕਦੇ ਨਹੀਂ ਕਰ ਸਕਦੇ। Nor can we appreciate warmth if we have never suffered cold। ਜੇ ਅਸੀਂ ਕਦੇ ਠੰਡ ਦਾ ਅਹਿਸਾਸ ਨਹੀਂ ਕੀਤਾ ਤਾਂ ਅਸੀਂ ਨਿੱਘ ਦਾ ਮੁੱਲ ਨਹੀਂ ਪਾ ਸਕਦੇ। These children showed me that it's not what you have lost that's important। ਇਹਨਾਂ ਦੋ ਬੱਚਿਆਂ ਨੇ ਮੈਨੂੰ ਸਬਕ ਸਿਖਾਇਆ ਕਿ ਜੋ ਤੁਸੀਂ ਗਵਾਤਾ ਉਹ ਮਹੱਤਵਪੂਰਨ ਨਹੀਂ ਹੈ। What is important is what you have been left with। ਮਹੱਤਵਪੂਰਨ ਉਹ ਹੈ ਜੋ ਤੁਹਾਡੇ ਕੋਲ ਬਚ ਗਿਆ ਹੈ। My dear students, this is the end of the lesson। ਇਸ ਪਾਠ ਦੇ ਵਿੱਚ ਡਾਕਟਰ ਕ੍ਰਿਸਚੀਅਨ ਬਰਨਾਰਡ ਨੇ ਤੁਹਾਡੇ ਨਾਲ ਜੋ ਗੱਲ ਕੀਤੀ ਹੈ ਉਸ ਦੇ ਵਿੱਚ ਉਹਨਾਂ ਨੇ ਸਮਝਾਇਆ ਹੈ ਕਿ ਜ਼ਿੰਦਾ ਰਹਿਣਾ ਹੀ ਅਸਲੀ ਹੁਨਰ ਹੈ ਅਤੇ ਤੁਸੀਂ ਇਸ ਅਸਲੀ ਹੁਨਰ ਨੂੰ ਜ਼ਿੰਦਗੀ 'ਚ ਅਪਣਾਉਣਾ ਹੈ। ਹਰ ਸਮੇਂ ਸਾਨੂੰ ਜ਼ਿੰਦਾ ਹੋਣ ਦੀ ਹੀ ਖੁਸ਼ੀ ਮਨਾਉਣੀ ਚਾਹੀਦੀ ਹੈ। Thank you dear students। If you like the channel, subscribe to the channel, also like and share and comment। Thank you for watching। Have a nice time।